ਮੈਨੂੰ ਐਸ ਜੋ ਤੁਹਾਡਾ ਪੁੱਤਰ ਸੀ ਉਹਨੂੰ ਪੂਰੇ ਹੋਏ ਕਿੰਨਾ ਟਾਈਮ ਹੋ ਗਿਆ? ਹਾਂਜੀ, ਦੋ ਸਾਲ ਹੋ ਗਏ ਪੂਰੇ ਹੋਏ। ਜਵਾਬ ਬੱਚੇ ਕਿੰਨੇ? ਬੱਚੇ ਆ ਦੋ ਤੇ ਨੂੰਹ ਤੁਹਾਡੀ ਥੋੜੇ ਦਿਨ ਹੋਏ ਮੈਂ ਅੱਗੇ ਬੇਨਤੀ ਕੀਤੀ ਸੀ ਇੱਥੇ ਜਦੋਂ ਕੈਨੇਡਾ ਤੋਂ ਆਉਂਦੇ ਆ ਉਦੋਂ ਇੱਥੇ ਪਹਿਲਾਂ ਗੁਰੂ ਘਰ ਆਉਂਦੇ ਆ। ਗੁਰੂ ਘਰ ਆਏ ਉਹਨਾਂ ਨੇ ਮੈਨੂੰ ਪੁੱਛਿਆ ਤੇ ਮੈਂ ਉਹਨਾਂ ਅੱਗੇ ਬੇਨਤੀ ਕੀਤੀ ਸੀਗੀ ਵੀ ਮੈਨੂੰ ਜੀ ਜੇ ਤੁਸੀਂ ਦੇ ਦਿਓ ਥੋੜ੍ਹੀ ਬਹੁਤੀ ਜਗ੍ਹਾ ਦੇ ਦਿਓ ਤੇ ਮੈਨੂੰ ਇੱਥੇ ਹੁਣ ਕਮੇਟੀ। ਉਹ ਕਹਿ ਰਹੇ ਹੋ ਦੋ ਮਰਲੇ ਅਸੀਂ ਦੇ ਦਾਂਗੇ, ਭਰਤ ਵੀ ਪਾ ਦਾਂਗੇ। ਭਰਤ ਵੀ ਪਾ ਦਿਆਂਗੇ, ਇੰਨੀ ਵੀ ਥਾਂ ਆ ਛੱਪੜ ਜਿਹੜਾ ਵਾ ਇਹਦੇ ਛੱਪੜ ਦੇ ਪਰਲੇ ਪਾਸੇ ਥਾਂ। ਤੇ ਗੁਰੂ ਘਰ 'ਚ ਕਿੰਨੇ ਟਾਈਮ ਤੋਂ ਬੈਠੇ ਹੋ? ਗੁਰੂ ਘਰ ਦੇ ਵਿੱਚ ਤਾਂ ਮੈਨੂੰ 2 ਸਾਲ ਹੋ ਗਏ ਜੋ ਮੇਰਾ ਬੇਟਾ ਮਰਿਆ ਉਦੋਂ ਤੋਂ। ਹੁਣ ਕਮੇਟੀ ਵਾਲੇ ਕਹਿ ਰਹੇ ਕਿ ਜਾਓ। ਕਮੇਟੀ ਵਾਲੇ ਨੇ ਉਦੋਂ ਵੀ ਕਿਹਾ ਸੀਗਾ ਜੀ ਵੀ ਮਾਤਾ ਅਸੀਂ ਤੈਨੂੰ ਜ਼ਿਆਦਾ ਚਿਰ ਨਹੀਂ ਰੱਖ ਸਕਦੇ। ਉਹ ਨੈਚੁਰਲ ਜੀ ਗੱਲ ਹੈ ਜੀ ਸਰ ਨਾ, ਤਾਂ ਫਿਰ ਹਰ ਕੋਈ ਇੱਥੇ ਕਿਉਂਕਿ ਕੋਈ ਲੰਗਰ ਪਾਣੀ ਦਾ ਵੀ ਨਹੀਂ ਹੈਗਾ ਜੀ ਪ੍ਰਬੰਧ। ਅੱਛਾ, ਵੀ ਮਤਲਬ ਜੇ ਇਹਨਾਂ ਨੇ ਗਜਾ ਵਾਲਾ ਰੱਖਿਆ ਕਦੇ ਕੋਈ ਘਰਾਂ 'ਚੋਂ ਪ੍ਰਸ਼ਾਦਾ ਦੇ ਜਾਂਦਾ ਕਦੇ ਕਿਵੇਂ ਦੇ ਜਾਂਦਾ ਤੇ ਜਦੋਂ ਕੋਈ ਗਜਾ ਵਾਲਾ ਲੱਗ ਜਾਂਦਾ ਮਹੀਨੇ 2 ਮਹੀਨੇ ਫਿਰ ਸਾਨੂੰ ਵੀ ਜੁੜ ਜਾਂਦਾ ਵੇ ਆਖੇ ਫਿਰ ਅਸੀਂ ਵੀ ਵੀ ਮੈਂ ਪਕਾ ਨਹੀਂ ਸਕਦੀ ਜੀ ਪ੍ਰਸ਼ਾਦਾ। ਕੌਣ ਬਣਾਉਂਦਾ ਫਿਰ? ਮੇਰੀ ਪੋਤੀ ਉਹੀ 10 ਕੁ ਸਾਲ ਦੀ ਜਿਹੜੀ ਉਹੀ ਬਣਾਉਂਦੀ। 10 ਕੁ ਸਾਲ ਦੀ ਪੋਤੀ ਤੁਹਾਡਾ ਪ੍ਰਸ਼ਾਦਾ ਬਣਾਉਂਦੀ ਹੈ? ਹਾਂਜੀ, 10 ਕੁ ਸਾਲ ਦੀ ਉਹੀ ਬਣਾਉਂਦੀ, ਉਹ ਵੀ ਮੈਂ ਖਾ ਨਹੀਂ ਸਕਦੀ ਛੋਲਿਆਂ ਦੇ। 10 ਸਾਲ ਦਾ ਛੋਟਾ ਬੱਚਾ ਘਰ ਸਕੂਲ ਵੀ ਜਾਂਦਾ, ਸਫਾਈ ਵੀ ਕਰਦੀ ਹੈ, ਭਾਂਡੇ ਵੀ ਮਾਂਜਦੀ ਹੈ, ਕੱਪੜੇ ਵੀ ਧੋਂਦੀ ਹੈ। 10 ਸਾਲ ਦੀ ਛੋਟੀ ਬੱਚੀ? 10 ਸਾਲ ਦੀ। ਤੁਸੀਂ ਤੁਰ ਫਿਰ ਕਿਉਂ ਨਹੀਂ ਸਕਦੇ? ਮੈਂ ਸ਼ੂਗਰ ਨਾਲ ਲੱਤਾਂ ਖਤਮ ਹੋ ਗਈ ਜਦੋਂ ਬੇਟਾ ਸੀਗਾ ਨਾ। ਅੱਛਾ, ਉਦੋਂ ਥੋੜ੍ਹਾ ਥੋੜ੍ਹਾ ਤੁਰਦੀ ਹੁੰਦੀ ਸੀਗੀ ਜੀ, ਪਰ ਉਸ ਤੋਂ ਬਾਅਦ ਵਿੱਚ ਯਕਦਮ ਨੋਹ ਚਲੇ ਗਈ ਸਭ। ਜਿਹੜਾ ਮਲ ਮੂਤਰ ਦੀ ਕਿਰਿਆ ਹੈ ਉਹ ਮੈਂ ਬਾਲਟੀ 'ਚ ਪਿਸ਼ਾਬ ਕਰ, ਬਾਲਟੀ 'ਚ ਪਿਸ਼ਾਬ ਕਰ। ਠੀਕ ਹੈ ਵਾਹਿਗੁਰੂ, ਮਤਲਬ ਮੈਂ ਜਾਣਨਾ ਚਾਹੁੰਦਾ ਸੀ। ਹਾਂਜੀ। ਅੱਛਾ, ਇਹ ਤਾਂ ਤੁਰਨਾ ਫਿਰਨਾ ਬਿਲਕੁਲ ਦੂਬਰ ਹੋਇਆ ਪਿਆ। ਮੈਂ ਸਮਝ ਗਿਆ ਪਤਾ ਜੀ, ਸੰਗਤ ਲੈ ਕੇ ਵਾਹਿਗੁਰੂ ਇਹ ਹਾਲਾਤ ਨੇ। ਤੁਸੀਂ ਪਿੱਛੇ ਦੇਖ ਸਕਦੇ ਹੋ ਵਾਹਿਗੁਰੂ ਸੰਗਤ ਜੀ, ਪਿੱਛੇ ਗੁਰੂ ਘਰ ਹੈ, ਮਾਤਾ ਜੀ ਗੁਰੂ ਘਰ ਦੇ ਵਿੱਚ ਬੈਠੇ ਨੇ। 2 ਸਾਲ ਪਹਿਲਾਂ ਇਹਨਾਂ ਦਾ ਮੁੰਡਾ ਸੀਗਾ ਉਹ ਪੂਰਾ ਹੋ ਗਿਆ। ਕਿੰਨੇ ਸਾਲ ਦਾ ਬੱਚਾ ਸੀ ਉਹ? 24 ਸਾਲ ਦੀ ਉਮਰ। 24 ਹੋਇਆ ਕਿਵੇਂ ਪੂਰਾ? ਸਾਇਲੈਂਟ ਅਟੈਕ ਹੋਇਆ, ਸਾਇਲੈਂਟ ਹਾਰਟ ਅਟੈਕ ਹੋ ਗਿਆ। ਸੋ ਵਾਹਿਗੁਰੂ ਮੈਂ ਤੁਹਾਨੂੰ ਮੁੰਡੇ ਦੀ ਸ਼ਕਲ ਵੀ ਦਿਖਾ ਦਿੰਦਾ, ਦੇਖੋ ਫੋਟੋ ਹੈਗੀ ਉਹਦੀ। ਬੁੱਢਾ ਦਲ ਹੈ ਨਾ, ਅਕਾਲੀ ਬੁੱਢਾ ਦਲ ਦਾ ਮੈਂਬਰ ਵੀ ਸੀਗਾ ਉਹ, ਔਰ ਬੜਾ ਜਵਾਨ ਗੱਭਰੂ ਮੁੰਡਾ ਸੀਗਾ। ਵਾਹਿਗੁਰੂ ਇਕਬਾਲ ਸਿੰਘ, ਅਕਾਲੀ ਬੁੱਢਾ ਦਲ। ਸੋ ਵਾਹਿਗੁਰੂ ਇਹ ਸੰਗਤ ਨੂੰ ਹੁਣ ਬੇਨਤੀ ਹੈ ਕਿ ਅਸੀਂ ਪੰਥ ਦੇ ਲੇਖੇ ਲੱਗੇ ਹੋਏ ਸਿੰਘਾਂ ਦੇ ਘਰ ਜ਼ਰੂਰ ਸਾਂਭਣੇ ਹੈ। ਬੜੀ ਚੰਗੀ ਗੱਲ ਹੈ ਕਿ ਕਿਸੇ ਦਾਨੀ ਵੀਰ ਨੂੰ ਇਹ ਸੇਵਾ ਨਿਭਾਈ ਹੈ। ਸ਼ੁਕਰ ਹੈ ਗੁਰੂ ਸਾਹਿਬ ਦਾ ਜੋ ਇੰਨੀ ਕੁ ਸਮੱਤ ਬਖਸ਼ੀ ਹੈ, ਜੋ ਉਹਨੇ ਜ਼ਮੀਨ ਦੇ 2 ਮਰਲੇ ਇਹਨਾਂ ਨੂੰ ਦੇਣ ਦੀ ਸੇਵਾ ਕੀਤੀ ਆ। ਜੀ ਵਾਹਿਗੁਰੂ, ਮੇਰੀ ਗੱਲ ਹੋਈ ਸੀ। ਸੋ ਹੁਣ ਹੱਥ ਜੋੜ ਕੇ ਸੰਗਤ ਜੀ ਬੇਨਤੀਆਂ ਇਹ ਨੇ, ਅੱਜ ਤਰੀਕ ਹੈਗੀ ਆ 9 ਨਵੰਬਰ 2023, ਹੁਣ ਸੰਗਤ ਨਾਲ ਜੁੜ ਕੇ ਜੋ ਸਾਰੀ ਟੀਮ ਮੈਂਬਰਸ ਨੇ, ਬਾਕੀ ਜਿਹੜੀ ਸੰਗਤ ਹੈਗੀ ਆ ਜੋ ਮਾਤਾ ਜੀ ਨਾਲ ਸਹਿਯੋਗ ਕਰਨਾ ਚਾਹੁੰਦੀ ਹੈ, ਅਸੀਂ ਇਹ ਚਾਹੁੰਦੇ ਕਿ ਪਹਿਲੀ ਪ੍ਰਕਾਸ਼, ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਉਤਸਵ ਤੋਂ ਪਹਿਲਾਂ ਮਾਤਾ ਜੀ ਦੇ ਘਰ ਦੀ ਉਹਦਾ ਉਸਾਰੀ ਵਿੱਚ ਸਹਿਯੋਗ ਕਰ ਸਕੀਏ। ਜੋ 2 ਮਰਲੇ ਦਾ ਘਰ ਹੈ ਉਹਦੇ ਵਿੱਚ ਇੱਕ ਕਮਰਾ, ਇੱਕ ਰਸੋਈ ਅਤੇ ਇੱਕ ਬਾਥਰੂਮ, ਠੀਕ ਹੈ ਜੀ। ਇਹ ਲਗਭਗ 2.5 ਕੁ ਲੱਖ ਰੁਪਏ ਦਾ ਬਣਨਾ, ਜੋ ਕਿ ਕੋਈ ਵੱਡੀ ਮਾਇਆ ਨਹੀਂ ਹੈਗੀ ਨਾ। ਪੰਥ ਨਾਲ ਜੁੜੇ ਹੋਏ ਛੋਟੇ ਬੱਚੇ ਨੇ ਇਹ ਜਿਹੜਾ ਇਹ ਸਾਡੇ ਉੱਪਰ ਹੈ, ਅਸੀਂ ਗੁਰੂ ਨਾਨਕ ਦੇ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਆਦਰਸ਼ਾਂ ਦੇ ਉੱਪਰ, ਪ੍ਰਿੰਸੀਪਲਸ ਦੇ ਉੱਪਰ ਕਿਵੇਂ ਤੁਰਦੇ ਹਨ, ਵੰਡ ਕੇ ਕਿਵੇਂ ਛਕਦੇ ਹਾਂ। ਛੋਟੇ ਛੋਟੇ ਦੋ ਨਹੀਂ, ਤੀਜਾ ਬੱਚਾ ਗਿਆ ਹੋਇਆ 10 ਸਾਲ ਦੀ, ਇਹਨਾਂ ਦੀ ਭੈਣ ਆ ਵੱਡੀ ਹੈ ਜਿਹੜੀ, ਹੈ ਨਾ, 10 ਸਾਲ ਦੀ ਵੱਡੀ ਭੈਣ ਆ, ਜੋ ਕਿ ਆਪਣੀ ਦਾਦੀ ਦਾ ਵੀ ਕਰਦੀ ਹੈ, ਆਪਣੀ ਦਾਦੀ ਦਾ ਵੀ ਕਰਦੀ ਹੈ। ਉਹਦੀ ਨਿੱਤ ਦੀ ਕਿਰਿਆ 'ਚ ਵੀ ਸਾਥ ਦੇਣਾ, ਰੋਟੀ ਪਾਣੀ ਵੀ ਉਹੀ ਬਣਾਉਂਦੀ, ਭਾਂਡੇ ਭਾਂਡੇ ਵੀ ਉਹੀ, ਸਕੂਲ ਵੀ ਜਾਂਦੀ ਫਿਰ। ਔਰ ਦੇਖੋ ਹੁਣ ਸਾਹਨੇਵਾਲ ਗੇਮ ਕਿਹੜੀ ਖੇਡਦੀ ਹੈ? ਗੇਮ ਕਬੱਡੀ 'ਚ ਗਈ ਹੈ। ਉਹ ਵਾਹਿਗੁਰੂ, ਕਬੱਡੀ ਖੇਡਦੀ ਹੈ 10 ਸਾਲ ਦਾ ਬੱਚਾ, ਘਰ ਦੇ ਇੰਨੇ ਸਾਰੀ ਡਿਊਟੀਆਂ ਵੀ ਨਿਭਾਉਂਦੀ ਹੈ। ਉਹ ਵਾਹਿਗੁਰੂ ਜੋ ਸੰਗਤ ਆਉਂਦੀ ਤੜਕਿਓ 4 ਵਜੇ ਆਉਂਦੀ ਹੈ ਨਾ, ਹਾਂ, ਉਦੋਂ ਫਿਰ ਮੈਨੂੰ ਆ ਜਾਂਦੀ ਦਾਦੀ ਮੈਨੂੰ ਉਠਾ ਦੇ। ਸੰਗਤ ਜੀ ਵੀਡੀਓ ਸ਼ੋਟ ਥੋੜ੍ਹਾ ਜਿਹਾ ਲੰਬਾ ਹੋਣ ਵਾਲਾ, ਲੇਕਿਨ ਦੇਖਣਾ ਜ਼ਰੂਰ ਨਾ ਭੁੱਲਿਓ, ਇਹ ਬਹੁਤ ਜ਼ਰੂਰੀ ਹੈ। ਸੋ ਮਾਤਾ ਜੀ ਨੂੰ ਸੰਗਤ ਦੇ ਭਰੋਸੇ ਨਾਲ ਅਸ਼ੋਰ ਕਰਕੇ ਜਾ ਰਿਹਾ ਕਿ ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਉਤਸਵ
उस तो पहला पहला आपां एक घर दी उसारी विच सहयोग शुरू करना जरूर अगले महीने ना नौवीं पातशाह जो मैं कहते हैं कमरे ग्रंथियां सिंघां दी माता तैनु खाली करना जी वाहेगुरु जी इसे करके बेनती की ठीक है ठीक है भी मेरा कोई जी नहीं वाहगुरु मैं संगत नूं गुरु साहब ने आपे कर देना जी संगत असीं कदे भी प्रोमिस नहीं करते होंदे असीं सिर्फ भरोसा दे के जाने हैं और यकीन करो गुरु साहब ने हमेशा ही अगे बांह अगे होके बांह फड़ी है और सारे वाहगुरु तुहानूं पता ही है सर्वमैटिया सेंटर बन रहा है जिन्हां दी रीढ़ दी हड्डी टुट्टी हुंदी है उत्थे सेवा सहयोग लगातार चल रहा तां करके घर बनाने बंद किए हुए हैं बट बहुत ਅਜਿਹੇ ਹਾਲਾਤ ਹੋ ਜਾਂਦੇ ਨਾ ਕਰਨੀ ਔਖੀ ਹੋ ਜਾਂਦੀ ਵਾਹਿਗੁਰੂ ਬਜ਼ੁਰਗ ਮਾਤਾ ਫਤਿਹਗੜ੍ਹ ਸਾਹਿਬ 'ਚ ਸੀਗੇ ਉਹ ਆਪਣੇ ਮੁੰਡੇ ਨਾਲ ਇਕੱਲੀ ਰਹਿ ਰਹੀ ਸੀਗੀ ਤਾਂ ਉਹਦਾ ਘਰ ਦੀ ਉਸਾਰੀ ਦੇ ਵਿੱਚ ਸਹਿਯੋਗ ਪਾਇਆ ਗਿਆ ਸੀ ਹੁਣ ਇਸ ਮਾਤਾ ਦੀ ਉਸਾਰੀ ਵਿੱਚ ਸਹਿਯੋਗ ਪਾਉਣਾ ਪੈਣਾ ਹੈ ਨਾ ਇਹਨਾਂ ਨੇ ਹੁਣੇ ਗੋਡੇ ਪਵਾਏ ਚਲੋ ਬਹੁਤ ਸ਼ੁਕਰ ਤੁਹਾਡੇ ਚਲੋ ਸ਼ੁਕਰ ਹੈ ਵਾਹਿਗੁਰੂ ਸ਼ੁਕਰ ਹੈ ਬਹੁਤ ਵਧੀਆ ਸੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬਾਬਾ ਜੀ ਤੁਸੀਂ ਆਏ ਹੋ ਨਾ ਇਹ ਸਰਪੰਚ ਸਾਹਿਬ ਵੀ ਆਏ ਹੋਏ ਸਾਡੇ ਨਾਲ ਇੱਥੇ ਤਿੰਨ ਬੱਚੇ ਨੇ ਮਾਸੂਮ ਛੋਟੇ ਬੱਚੇ ਨੇ ਹੈ ਨਾ ਇਹਨਾਂ ਦੇ ਘਰ ਦੀ ਹੁਣ ਇਹ ਜੋ ਘਰ ਦੀ ਉਸਾਰੀ ਹੈ ਸਿਰਫ ਮਾਤਾ ਜੀ ਦੇ ਨਹੀਂ ਇਹਨਾਂ ਦੇ ਛੋਟੇ ਬੱਚਿਆਂ ਦੇ ਪੂਰੀ ਜ਼ਿੰਦਗੀ ਕੰਮ ਆਉਣ ਵਾਲੀ ਹੈ ਸੇਵਾ ਇਹ ਇਹਨਾਂ ਦੇ ਵਿਆਹ ਵੀ ਇੱਥੇ ਹੀ ਹੋਣੇ ਨੇ ਹੈ ਨਾ ਸੋ ਇਹ ਬਹੁਤ ਜ਼ਰੂਰੀ ਸੇਵਾ ਹੈ ਅੱਗੇ ਆਪਾਂ ਇਹਦੇ ਵਿੱਚ ਰਲ ਕੇ ਸਹਿਯੋਗ ਕਰਨ ਲੱਗੇ ਸੰਗਤ ਨੂੰ ਬਹੁਤ ਜ਼ਿਆਦਾ ਅਪੀਲ ਹੈ ਬਹੁਤ ਹੱਥ ਜੋੜ ਕੇ ਬੇਨਤੀਆਂ ਨੇ ਬਾਕੀ ਸਾਰੀ ਸੇਵਾਵਾਂ ਦੇ ਵਿੱਚ ਇਕੱਠੇ ਰਲ ਮਿਲ ਕੇ ਸਹਿਯੋਗ ਕਰ ਪਾ ਰਹੇ ਬਟ ਘਰਾਂ ਦੀ ਸੇਵਾ ਦੇ ਵਿੱਚ ਥੋੜ੍ਹਾ ਰੋਕੀ ਹੋਈ ਸੀ ਬਟ ਹਾਲਾਤ ਕਈ ਵਾਰ ਇੱਦਾਂ ਦੇ ਪੈਦਾ ਹੋ ਜਾਂਦੇ ਆ ਅਸੀਂ ਨਾ ਨਹੀਂ ਕਰ ਪਾਉਂਦੇ ਨਾ ਸੋ ਇਸ ਸੇਵਾ ਦੇ ਵਿੱਚ ਹਿੱਸਾ ਪਾਉਣ ਦੀ ਤਿਆਰੀ ਦੇ ਵਿੱਚ ਹੈ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ ਨਾ ਸੋ ਮੈਂ ਇਕੱਲੇ ਇਕੱਲੇ ਵੀਰ ਭੈਣ ਨੂੰ ਜਿਨ੍ਹਾਂ ਨੂੰ ਮੈਂ ਜਾਣਦਾ ਪਰਸਨਲੀ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਾਲ ਕਰਕੇ ਹਾਂਜੀ ਵਾਹਿਗੁਰੂ ਜਗ੍ਹਾ ਵੀ NRI ਨੇ ਫ੍ਰੀ ਦੇਣੀ ਇਹਨਾਂ ਨੂੰ ਹਾਂ ਬਹੁਤ ਚੰਗੀ ਗੱਲ ਹੈ ਜੀ ਹੈ ਨਾ ਕਿਵੇਂ ਮਦਦ ਕਰਾਂਗੇ ਜਿੰਨੀ ਹੋ ਸਕੇ ਜੀ ਆਹ ਤਾਂ ਅਸੀਂ ਗ੍ਰਾਂਥੀ ਵਾਸਤੇ ਪਾਏ ਆ ਜੀ ਚਲੋ ਇਹ ਮਾਤਾ ਦਾ ਦੇਖ ਕੇ ਤਕਲੀਫ਼ ਵੀ ਚਲੋ ਟਾਈਮ ਲੰਘਾਓ ਤੁਸੀਂ ਬਿਲਕੁਲ ਜੀ ਇੱਥੇ ਤਾਂ ਹੁਣ ਜਿੰਨਾ ਚਿਰ ਇਹ ਹੈਗੇ ਆ ਡਿਊਟੀ ਤੇ ਕੱਲ ਨੂੰ ਕੀ ਪਤਾ ਸਾਡੇ ਥਾਂ ਕੋਈ ਇਹੋ ਜਿਹਾ ਆ ਗਿਆ ਕਲੱਕੜ ਵੀ ਉੱਠੋ ਜਾਓ ਇੱਥੋਂ ਬਿਲਕੁਲ ਠੀਕ ਕਹਿ ਰਹੇ ਹੋ ਜੀ ਉਹਦਾ ਕਰਕੇ ਜੇ ਇੱਥੇ ਕੋਈ ਇਹਦਾ ਵਿਚਾਰੀ ਦਾ ਵਿਸ਼ੇਵਾ ਬਣ ਗਏ ਅਸੀਂ ਵੀ ਮਦਦ ਕਰਾਂਗੇ ਪਿੰਡ ਤਾਂ ਬਹੁਤ ਬਹੁਤ ਸ਼ੁਕਰ ਹੈ ਉਸ ਸਿੰਘ ਦਾ ਜਿਹਨੇ ਸੇਵਾ ਨਿਭਾਈ ਹੈ ਦੋ ਮਰਲੇ ਜਗ੍ਹਾ ਦਿੱਤੀ ਹੈ ਹਾਂਜੀ ਹਾਂਜੀ ਸ਼ੁਕਰ ਆ ਗੁਰੂ ਸਾਹਿਬ ਦਾ ਜਿਹਨੇ ਸਾਨੂੰ ਸਮਰਥ ਦਿੱਤੀ ਉਸ ਸਿੰਘ ਨੂੰ ਹੈ ਨਾ ਬਹੁਤ ਸ਼ੁਕਰ ਹੈ ਸੋ ਵਾਹਿਗੁਰੂ ਬੇਨਤੀਆਂ ਹੀ ਨੇ ਇਕੱਠੇ ਰਲ ਮਿਲ ਕੇ ਸੰਗਤ ਰੂਪ ਦੇ ਵਿੱਚ ਸਹਿਯੋਗ ਕਰਨ ਲੱਗੇ ਤਿਲ ਫੁੱਲ ਦੀ ਭੇਟਾ ਤੁਸੀਂ ਵੀ ਜ਼ਰੂਰ ਪਾਇਓ ਜਿਹੜੇ ਵੀਰ ਭੈਣ ਮੈਨੂੰ ਜਾਣਦੇ ਨੇ ਮੈਂ ਉਹਨਾਂ ਨੂੰ ਕਾਲ ਅਤੇ ਵਟਸਐਪ ਕਰਨ ਲੱਗਿਆਂ ਬਾਕੀ 'ਚ ਅਰਦਾਸਾਂ ਬੇਨਤੀਆਂ ਤੁਹਾਡੇ ਅੱਗੇ ਰਲ ਮਿਲ ਕੇ ਸੇਵਾ ਕਰਨੀ ਹੈ ਫਤਿਹ ਦੀ ਸਾਜ ਨਾਲ ਵੀਡੀਓ ਕਲੋਜ਼ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ